रिया नेहरूगढ़ रिसेप्शन हो। वेलकम बच्चे, गुड मॉर्निंग, वीडियो लाइक कर दो, नाल ही अपने अपने स्कूल ग्रुप में शेयर कर दो ताकि वो तो विद्यार्थी साढ़े नाल जुड़ सकन। गुड मॉर्निंग स्टूडेंट्स, लाइक द वीडियो एंड शेयर द लिंक टू योर स्कूल ग्रुप्स। वीडियो लाइक कर दो तो नाल ही वीडियो का लिंक अपने अपने स्कूल ग्रुप में शेयर कर दो। लाइक शेयर कर दो तरीका सज्जे हाथ तीन डॉट पर क्लिक करो, बहुत सारे ऑप्शन शेयर के ऑप्शन पर क्लिक करो, उतो कॉपी कर सकते हो जां सीधे व्हाट्सएप की ऑप्शन आ जाएगी, उस राही तुम जाके लिंक जरा गया क्लास ग्रुप पा सकते हो, ना ही मैसेज लिख दो कि सर ने क्लास लगा ली, ज्वाइन कर लो। स्कूल तुहाडे खुल चुके हैं बट फिर भी जेकर जिहड़े बच्चे आ दे मापे सहमति नहीं देणगे जां जिहड़े बच्चे स्कूल किसी कारण नहीं आ सकणगे जां जो मेरी क्लास लगाना चाहते फिर भी तो वह क्लास एक क्लास ऑनलाइन क्लास इस तरह लगती रहेगी। ऑनलाइन क्लासेस विल बी कंटिन्यू। ऑनलाइन क्लासेस विल बी कंटिन्यू इन स्पाइट ऑफ रेगुलर स्कूलिंग। स्कूल खुलने के बावजूद भी ऑनलाइन क्लासेस जड़ियाँ लगदी रहनगियां जे कोई विद्यार्थी किसी कारण स्कूल नहीं जा सकता जां स्कूल जाके भी वो ऑनलाइन क्लास लगाना चाहता है जां किसी भी कारण ऑनलाइन क्लासेस लगदी रहनगियां, लाइव क्लासेस लगदी रहनगियां। टाइम जिहड़ा हैगा वो मैनू अपने स्कूल के समय के हिसाब के नाल अगे पिछे करना पैंदा है क्योंकि स्कूल दे विच भी मैं रेगुलर क्लासेस भी लगाउणी हुंदियां ने, स्कूल रेगुलर शुरू हो गए, बच्चे आ रहे हैं तो उस हिसाब नाल अज मैं फिर तो टाइमिंग जिहड़ी चेंज कीती है थोड़ी, आने वाले दिनों टाइमिंग यही रहिंदी जे मैनूं फिर चेंज करनी पैंदी है मैं नाल दी नाल ही तुहानूं जिहड़ा हैगा वो अपडेट करदा रहांगा। 10:15 ते प्लस और 11 प्लस वन क्लास की जिहड़ी लाइव क्लास मैं लगाई है, टाइम टेबल मेरे स्कूल का बन रहा है उस हिसाब नाल मैं चेंज किया, आने वाले दिनों भी मैं चेंज करना पै सकता है क्योंकि हजे तक जिहड़ा हैगा रेगुलर क्लास शुरू नहीं हुई, जिवें जिवें शुरू होनी है वो अकॉर्डिंग मैं टाइम सैट करना पड़ेगा। स्टिल 10:15 ते प्लस 2 11 प्लस 1 क्लास जी है वो असं लगा रहे हैं। बेटा लिंक शेयर कर दो ताकि होर विद्यार्थी जोड़े है जुड़ सकन, बहुत घट विद्यार्थी आते हैं जिद ना पढ़ाने का मज़ा नहीं आता गा, जेकर वो तो विद्यार्थी होन बच्चे सवाल जवाब कर फिर ही क्लास का मज़ा आता, थोड़ी गिनती हमेशा बहुत घट रही है, पढ़ाई तो पता नहीं क्यों दिनों दिन पिछे हटते जा रहे हो। पहला मैं लाइव क्लास लाता सी तो 50-100 विद्यार्थी जो क्लास चाहते थे, हम 10, 5, 7, 15, 20, 25, 30 तक सीम सिमट के रह जाती गिनती, जो कि बड़ी माड़ी गल है, थोड़े वेसलेपन लथार्जिक होने की सोचक है। सो मैं अज रेगुलर क्लास भी गल कर रहा सी, लथार्जिक होने पिछे बड़े वड्डे कारण है, लंबा समा घर रहना, मनमर्जी करनी, कोई रोका टोकी ना होनी, फिर नंबर भी फुल बटा फुल लाने बिना पढ़िया, तो थोड़ा सुभाविक है पढ़ाई तो दूर होना, पर मन लो तो मार्क्स भी 650 to 650 आ गए जी, जिन्हें पास हो गए फिर 10वीं जाए 10वीं चो हो गए, 11वीं वाले 11वीं चो हो गए, तो हम 12वीं 11वीं आ गए,
ਤੁਹਾਨੂੰ ਕਿੰਨਾ ਆਉਂਦਾ, ਕਿੰਨਾ ਤੁਸੀਂ ਪੜ੍ਹਿਆ, ਯੂ ਨੋ ਵੈਲ, ਤੁਹਾਨੂੰ ਜ਼ਿਆਦਾ ਪਤਾ ਹੈ ਕਿ ਕਿੰਨਾ ਕੁ ਪੜ੍ਹ ਕੇ ਨੰਬਰ ਲਏ ਆ, ਨਕਲ ਮਾਰ ਕੇ ਲਏ ਆ, ਦੇਖ ਕੇ ਪੇਪਰ ਕੀਤਾ ਸੀਗਾ, ਆਪਣੇ ਆਪ ਆ ਗਏ, ਵਗੈਰਾ ਵਗੈਰਾ। ਸੋ ਧਿਆਨ ਦਿਓ ਪੜ੍ਹਾਈ ਦੇ ਉੱਤੇ। ਇਹ 2-3 ਸਾਲ ਦਾ ਜਿਹੜਾ ਪੀਰੀਅਡ ਹੈ, ਕਰੋਨਾ ਪੀਰੀਅਡ ਹੈ, ਇਹ ਤੁਹਾਡੀ ਲਾਈਫ ਦੇ ਵਿੱਚ ਇੱਕ ਵੱਡਾ ਘਾਟਾ ਸਾਬਤ ਹੋ ਸਕਦਾ ਜੇਕਰ ਤੁਸੀਂ ਇਸਨੂੰ ਸੀਰੀਅਸਲੀ ਨਾ ਲਿਆ। ਮੰਨ ਲਓ ਜੇ ਅਗਲੇ ਕੰਪੀਟੀਟਿਵ ਐਗਜ਼ਾਮ ਜਾਂਦੇ ਹੋ, ਕੋਈ ਮੁਕਾਬਲੇ ਦੀ ਪ੍ਰੀਖਿਆ ਦਿੰਦੇ ਹੋ ਐਡਮਿਸ਼ਨ ਲੈਣ ਦੇ ਲਈ, ਨੌਕਰੀ ਦੇ ਲਈ, ਇੰਟਰਵਿਊ ਦੇ ਲਈ, ਤੁਹਾਡੇ ਤੋਂ ਸਵਾਲ ਪੁੱਛਿਆ ਜਾਂਦਾ ਕੋਈ, ਤਾਂ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਰ ਕਰੋਨਾ ਪੀਰੀਅਡ, ਤੁਹਾਨੂੰ ਜਵਾਬ ਦੇਣਾ ਪਏਗਾ। ਉੱਥੇ ਇਹ ਬਹਾਨਾ ਨਹੀਂ ਚੱਲੇਗਾ। ਅਤੇ ਜਦੋਂ ਤੁਸੀਂ 2 ਸਾਲ ਨਹੀਂ ਪੜ੍ਹੇ ਹੋ, ਤਾਂ ਉਹ ਵਿਦਿਆਰਥੀ ਜਿਹੜੇ ਲਗਾਤਾਰ ਮਿਹਨਤ ਕਰਕੇ ਪੜ੍ਹ ਕੇ ਗਏ ਜਾਂ ਪੜ੍ਹ ਕੇ ਜਾਣਗੇ, ਉਹਨਾਂ ਨਾਲ ਤੁਹਾਡਾ ਫਰਕ ਰਹੇਗਾ। ਇਸ ਲਈ ਤੁਸੀਂ ਇਸ ਸਮੇਂ ਨਾ ਬੈਸਟ ਯੂਟੀਲਾਈਜ਼ ਕਰੋ ਔਰ ਪੜ੍ਹਾਈ ਦੇ ਨਾਲ ਜੁੜੇ ਰਹੋ। ਕਿੰਨਾ ਤੁਹਾਡਾ ਨੁਕਸਾਨ ਹੋ ਗਿਆ ਇਸ ਪੀਰੀਅਡ ਦੇ ਨਾਲ, ਉਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਇਸ ਲਈ ਉਹ ਨੁਕਸਾਨ ਤੁਹਾਡਾ ਨਾ ਹੋਵੇ ਇਹਦੇ ਲਈ ਜ਼ਰੂਰੀ ਹੈ ਵੀ ਤੁਸੀਂ ਪੜ੍ਹਾਈ ਦੇ ਨਾਲ ਜੁੜੇ ਰਹੋ, ਪੜ੍ਹੋ। ਚਾਹੇ ਤੁਸੀਂ ਕਰੋਨਾ ਵਾਲੇ ਆਏ ਨੰਬਰਾਂ ਦੇ ਨਾਲ ਬੜੇ ਘੱਟ ਨੰਬਰ ਲੈ ਕੇ ਵੀ ਪਾਸ ਹੋ ਰਹੇ ਹੋ ਜਾਂ ਬਿਨਾਂ ਪੜ੍ਹਿਆ ਵੀ ਵਧੀਆ ਨੰਬਰ ਲੈ ਰਹੇ ਹੋ, ਬਟ ਤੁਹਾਡੀ ਜਿਹੜੀ ਓਵਰਆਲ ਡਿਵੈਲਪਮੈਂਟ ਹੈ, ਤੁਹਾਡੀ ਸਿੱਖੀ ਹੈ, ਤੁਹਾਡੀ ਲਰਨਿੰਗ ਹੈ, ਤੁਹਾਡੀ ਕੰਸੈਪਟ ਕਲੈਰਿਟੀ ਹੈ, ਤੁਹਾਨੂੰ ਵਿਸ਼ਿਆਂ ਦਾ ਵੱਖ ਵੱਖ ਵਿਸ਼ਿਆਂ ਦਾ ਗਿਆਨ ਹੈ, ਉਹ ਤੁਹਾਡੇ ਜ਼ਰੂਰ ਕਮੀ ਰਹੇਗੀ। ਕਿਉਂਕਿ ਤੁਸੀਂ ਜਿਹੜੇ ਬੱਚੇ ਰੈਗੂਲਰ ਕਲਾਸਿਸ ਲਗਾ ਰਹੇ ਨੇ, ਚਾਹੇ ਔਨਲਾਈਨ ਲਗਾ ਰਹੇ ਨੇ, ਆਪਣੇ ਕੰਮ ਕਰ ਰਹੇ ਨੇ, ਪੇਪਰ ਦੇ ਰਹੇ ਨੇ, ਉਹਨਾਂ ਨੂੰ ਨਹੀਂ ਪ੍ਰੋਬਲਮ ਆਏਗੀ, ਉਹ ਕੰਪਨਸੇਟ ਕਰ ਰਹੇ ਹੈ ਆਪਣੇ ਆਪ ਨੂੰ ਉਸੇ ਤਰੀਕੇ ਦੇ ਨਾਲ। ਪਰ ਜਿਹੜੇ ਬੱਚੇ ਅਵੇਸਲੇ ਹੈ, ਜਿਹੜੇ ਬੱਚੇ ਨਹੀਂ ਕਲਾਸਿਸ ਲਗਾ ਰਹੇ, ਉਹਨਾਂ ਬੱਚਿਆਂ ਨੂੰ ਵੱਡੀਆਂ ਸਮੱਸਿਆਵਾਂ ਆਉਣ ਵਾਲੇ ਸਮੇਂ ਵਿੱਚ ਆਉਣਗੀਆਂ। ਸੋ ਧਿਆਨ ਰੱਖਣਾ ਇਹਨਾਂ ਗੱਲਾਂ ਦਾ। ਅਸੀਂ ਜੁਲਾਈ ਅਗਸਤ ਦਾ ਪਹਿਲਾ ਲੈਸਨ, ਜੁਲਾਈ ਅਗਸਤ ਦੇ ਸਿਲੇਬਸ ਦਾ ਨਾਗਰਿਕ ਅਤੇ ਨਾਗਰਿਕਤਾ ਸ਼ੁਰੂ ਕੀਤਾ। ਤਾਂ ਨਾਗਰਿਕ ਦਾ ਅਰਥ ਪਰਿਭਾਸ਼ਾ, ਨਾਗਰਿਕਤਾ ਕੰਸੈਪਟ, ਨਾਗਰਿਕਤਾ ਦਾ ਅਰਥ ਪਰਿਭਾਸ਼ਾ, ਉਹ ਸਾਰਾ ਅਸੀਂ ਕਰ ਚੁੱਕੇ ਹਾਂ। ਅਤੇ ਜਿਹੜੀ ਨਾਗਰਿਕਤਾ ਦੀ 2 ਕਿਸਮਾਂ, ਜਮਾਂਦਰੂ ਨਾਗਰਿਕਤਾ ਅਤੇ ਰਾਜਕ੍ਰਿਤ ਨਾਗਰਿਕਤਾ, ਉਹਦੇ ਬਾਰੇ ਜਿਹੜਾ ਹੈਗਾ ਪੜ੍ਹ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਜਮਾਂਦਰੂ ਨਾਗਰਿਕਤਾ ਦੀਆਂ 2 ਕਿਸਮਾਂ ਜਿਹੜੀਆਂ ਕੀਤੀਆਂ ਗਈਆਂ, ਜਨਮ ਸਿਧਾਂਤ ਜਾਂ ਰਕਤ ਸਿਧਾਂਤ ਅਤੇ ਭੂਮੀ ਸਿਧਾਂਤ, ਉਸ ਤੋਂ ਬਾਅਦ ਰਾਜਕ੍ਰਿਤ ਨਾਗਰਿਕਤਾ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ। ਰਾਜਕ੍ਰਿਤ ਜਮਾਂਦਰੂ ਨਾਗਰਿਕਤਾ ਜਨਮ ਤੋਂ ਹੁੰਦੀ ਹੈ, ਸਿੱਧਾ ਹੀ ਸਪਸ਼ਟ ਹੈ। ਤਾਂ ਜਿਹੜੀ ਰਾਜਕ੍ਰਿਤ ਨਾਗਰਿਕਤਾ, ਜਿਹਨੂੰ ਨੈਚੁਰਲਾਈਜ਼ਡ ਸਿਟੀਜ਼ਨਸ਼ਿਪ ਕਹਿੰਦੇ ਹਾਂ ਅਸੀਂ, ਦੈਟ ਇਜ਼ ਨੋਟ ਬਾਏ ਬਰਥ ਔਰ ਸੋ, ਤੁਸੀਂ ਜਿਹੜੀ ਇਹ ਨਾਗਰਿਕਤਾ ਹੈ ਬਾਅਦ 'ਚ ਪ੍ਰਾਪਤ ਕਰਦੇ ਹੋ, ਆਪਣੇ ਦੇਸ਼ ਦੀ ਨਾਗਰਿਕਤਾ ਛੱਡ ਕੇ ਦੂਜੇ ਦੇਸ਼ ਦੀ, ਤਾਂ ਕਿਵੇਂ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ। ਸਾਰੀ ਸ਼ਰਤਾਂ, ਲੰਬਾ ਨਿਵਾਸ, ਵਿਆਹ, ਸਰਕਾਰੀ ਨੌਕਰੀ, ਪ੍ਰਾਰਥਨਾ ਪੱਤਰ, ਸੈਨਾ 'ਚ ਭਰਤੀ ਹੋ ਕੇ, ਜਾਇਦਾਦ ਖਰੀਦਣੀ, ਜਿੱਥੋਂ ਦੁਬਾਰਾ ਗੋਦ ਲੈਣਾ ਵਿਦਵਾਨਾਂ ਨੂੰ, ਗੈਰ ਕੰਮੀ ਬੱਚਿਆਂ ਨੂੰ, ਤਾਂ ਉਹ ਸਾਰਾ ਅਸੀਂ ਪੜ੍ਹਿਆ। ਫਿਰ ਨਾਗਰਿਕਤਾ ਸਮਾਪਤ ਵੀ ਕਿਵੇਂ ਹੁੰਦੀ ਹੈ, ਕਿਉਂਕਿ ਇੱਕ ਸਮੇਂ 'ਤੇ, ਮੈਂ ਵਾਰ ਵਾਰ ਗੱਲ 'ਤੇ, ਇੱਕ ਸਮੇਂ 'ਤੇ ਇੱਕ ਦੇਸ਼ ਦੀ ਨਾਗਰਿਕਤਾ, ਇੱਕ ਸਮੇਂ ਇੱਕ ਵਿਅਕਤੀ ਇੱਕ ਦੇਸ਼ ਦੀ ਨਾਗਰਿਕਤਾ ਹੀ ਰੱਖ ਸਕਦਾ, ਇੱਕ ਸਮੇਂ ਇੱਕ ਵਿਅਕਤੀ ਇੱਕ ਦੇਸ਼ ਦੀ ਨਾਗਰਿਕਤਾ ਹੀ ਰੱਖ ਸਕਦਾ ਹੈ। ਸੋ ਜਦੋਂ ਉਹ ਦੂਜੇ ਦੇਸ਼ ਦੀ ਨਾਗਰਿਕਤਾ ਪ੍ਰਾਪਤ ਕਰਦਾ ਹੈ, 2 ਕੰਟਰੀ ਹੈ ਏ ਐਂਡ ਬੀ, ਜਦੋਂ ਇੱਕ ਵਿਅਕਤੀ ਇਸ ਦੇਸ਼ ਦਾ ਵਿਅਕਤੀ ਇਸ ਦੇਸ਼ ਦੀ ਨਾਗਰਿਕਤਾ ਪ੍ਰਾਪਤ ਕਰਦਾ, ਤਾਂ ਇਸ ਦੇਸ਼ ਦੀ ਨਾਗਰਿਕਤਾ ਸਮਾਪਤ ਹੋ ਜਾਂਦੀ ਹੈ। ਸੋ ਸੇਮ ਹੀ ਪੁਆਇੰਟ ਨੇ, ਜਿਨ੍ਹਾਂ ਜਿਨ੍ਹਾਂ ਕਾਰਨਾਂ ਕਰਕੇ ਨਾਗਰਿਕਤਾ ਜਿਹੜੀ ਹੈ ਦੂਜੇ ਦੇਸ਼ ਦੀ ਮਿਲਦੀ ਹੈ, ਉਹਨਾਂ ਉਹਨਾਂ ਕਰਕੇ ਕਾਰਨਾਂ ਕਰਕੇ ਹੀ ਆਪਣੇ ਦੇਸ਼ ਦੀ ਨਾਗਰਿਕਤਾ ਸਮਾਪਤ ਹੋ ਜਾਂਦੀ ਹੈ। ਸੋ ਇਹ ਪੁਆਇੰਟ ਵੀ ਆਪਾਂ ਚੰਗੀ ਤਰ੍ਹਾਂ ਡਿਸਕਸ ਕਰ ਚੁੱਕੇ ਹਾਂ। ਹੁਣ ਆਪਾਂ ਕਰਾਂਗੇ ਚੰਗੇ ਜਾਂ ਆਦਰਸ਼ ਨਾਗਰਿਕ ਦੀਆਂ ਵਿਸ਼ੇਸ਼ਤਾਵਾਂ, ਵੈਰੀ ਵੈਰੀ ਇੰਪੋਰਟੈਂਟ, ਬਹੁਤ ਵਾਰ ਕੁਐਸਚਨ ਪੁੱਛਿਆ ਜਾਂਦਾ, ਚੰਗੇ ਜਾਂ ਆਦਰਸ਼ ਨਾਗਰਿਕ ਦੀਆਂ ਵਿਸ਼ੇਸ਼ਤਾਵਾਂ, ਕਰੈਕਟਰਿਸਟਿਕਸ ਆਫ ਆਈਡੀਅਲ ਸਿਟੀਜ਼ਨ, ਚੰਗੇ ਨਾਗਰਿਕ 'ਚ ਕਿਹੜੇ ਕਿਹੜੇ ਗੁਣ ਹੋਣੇ ਚਾਹੀਦੇ, ਵਟ ਆਰ ਦਾ ਕਰੈਕਟਰਿਸਟਿਕਸ ਆਫ ਆਈਡੀਅਲ ਸਿਟੀਜ਼ਨ ਔਰ ਗੁੱਡ ਸਿਟੀਜ਼ਨ। ਜਿਹੜਾ ਚੰਗਾ ਨਾਗਰਿਕ ਹੈ, ਹਰੇਕ ਸਮਾਜ ਦੀ ਵਡਮੁੱਲੀ ਸੰਪੱਤੀ ਹੁੰਦਾ, ਕਿਸੇ ਦੇਸ਼ ਦਾ ਚੰਗਾ ਜਾਂ ਮਾੜਾ ਹੋਣਾ ਉੱਥੋਂ ਦੇ ਨਾਗਰਿਕਾਂ 'ਤੇ ਡਿਪੈਂਡ ਕਰਦਾ ਹੈ ਕਿ ਲੋਕ ਕਿਹੋ ਜਿਹੇ ਆ। ਕੋਈ ਦੇਸ਼ ਉੱਨਤ ਹੈ, ਉਹਦੇ ਪਿੱਛੇ ਉਹਦਾ ਲੋਕਾਂ ਦਾ ਹੀ ਯੋਗਦਾਨ ਹੁੰਦਾ, ਕਿਉਂਕਿ
कोई देश है, वो देश सिर्फ इट्टां सीमेंट बाउंड्री संस्थावां का ही नहीं बनया हुंदा, बल्कि मनुखां दे लई होना चाहता तो मनुखां का ही बनया हुंदा। देखो जिहड़े उत्थों दे नागरिक है वो एक उन्हां दा वड्डा रोल हुंदा उस देश दे विकास दे विच। कोई देश तद तक उन्नत नहीं हो सकता जब तक उहदे नागरिक चंगे गुणां नाल भरे हुए नहीं होणगे। जेकर किसी देश के नागरिक चंगे नहीं है तो वह देश उन्नत नहीं करेगा। असी साडे देश भारत की गल करते हैं, जेकर असी भारत दे विच असी बुराइयां गिणदे हाँ कि इत्थे ट्रैफिक रूल तोड़े जाते हैं, कौन तोड़ता ट्रैफिक रूल? तो बाहरों आके तोड़ जाता है जां असी तोड़ते हैं? इत्थे जी करप्शन आ, करप्शन करता कौन आ? इत्थे लोग मतलब सड़कां दे बहुत रश करते हैं, किन्ना हॉर्न करते, किन्नी कॉल करते, एक दूजे तक दूर निकलते हैं, करता कौन है? असीं सिस्टम नूं बहुत वड्डे दोष दिंदे आ। उहदे च किते ना किते नुक्स साडे नागरिकां दे विच वी हुंदा है, चाहे उहदे च कुछ लोग जिहड़े ने उहनां च नहीं हुंदा, पर बहु गिणती जिहड़ी है उहदे विच उह नुक्स हुंदा। आम ही गल करते, सारे लोग ही दोष देंगे, व्यवस्था में देंगे, सिस्टम में देंगे, साडे देश में देंगे कि देश बहुत माड़ा है, तो बाकी वड्डियां कमियां हन। पर उन्होंने पिछे कारण की है? जे तह विच जाओ तो कारण यही लगता है कि साढ़े च ही नुकस है। असं पोलिटिशियन माड़ा कहने, पर उन्होंने चुन के कौन भेजता? लोग पाते हैं वोटा, और जिन्होंने मजोरिटी वोट पैदा ने, बहु गिणती पैदा ने, वध पैदा ने वोटा, उ जित के सत्ता के पहुँचता है, वही नुमाइंदा चुनिया जाता। सो बहुत बार जोड़े ने साढ़े अपने च नुकस निकलते हैं। तो चंगे ज आदर्श नागरिक विशेषतावान की अभी गल कर रहे हैं, तो चंगा नागरिक समाज की वडमुली संपत्ति हों, देश की उन्नति नागरिक का बहुत योगदान हों, और किसी देश का महान होना नागरिकों की महानता के उत्ते निर्भर करता है। सो ये इंपॉर्टेंट क्वेश्चन है, पहला तो यह गल नोट कर लो, इंपॉर्टेंट क्वेश्चन। इंपॉर्टेंट क्वेश्चन 6 नंबर पहला बहुत बार आया, हूँ एक्चुअली 6 नंबर के क्वेश्चन ही 2 रह गए, तो ये छोटा थोड़ा तो नागरिक ने 2 विशेषतावान पूछ लेंगे, या खाली थान भरनी दे देंगे, या ऑप्शन पूछ लेंगे कि नागरिक की विशेषता है, कि नहीं विशेषता है, उसे क्वेश्चन आ सकता है। इंपॉर्टेंट क्वेश्चन रहा, जो 4-5 क्वेश्चन आते थे 6-6 नंबर के, तो उदो ये क्वेश्चन जोड़ा है बहुत वार पूछा गया, चंगे का चंगे ज आदर्श नागरिक विशेषतावान। ये है भी ईजी, विशेषतावान पढ़ा तुम्हें डिफाइन करने बड़े आसान है। सो हूँ भी आ सकता 6 नंबर के, पर एक एक 2-2 नंबर के बहुत सारे क्वेश्चन जोड़े आ बन सकते हैं समझ के नाल। सब तो पहला सिक्ख्या, अज के समय के एजुकेशन मस्ट है। हम एजुकेशन होंगी की है? एजुकेशन है ही साडे बिहेवियर मॉडिफाई करना, साडे बिहेवियर साडे विहार उन्नत करना। असी सिक्ख्या रही सूँ बहुत कुछ सिखाया जाता है, गलबात करने का तरीका, वड्डिया नाल छोटिया नाल बराबर दे नाल स्किल डिवेलप करना, अपने बहुत सारे गुण पैदा करना। सो सिक्ख्या बहुत अहम गुण है, जिस देश के नागरिक सिक्ख्यत होंगे वो देश वाकई तरक्की करता है, और सिक्ख्या रुजगार तो बिना अपनी जिंदगी बेहतर बनाने के लिए भी बहुत जी है सुखाला करती है, ज सही साबित होंगी है। सो सिक्ख्या एक बहुत वड्डा गुण है। नागरिक गुण, और बहुत सारे नागरिक गुण होंगे ने, अर्थात असी समाज रह रहे हैं, साड़ियाँ अपनिया लोड़ा, जिमें साड़ियाँ कुछ लोड़ा ने, बाकिया ने भी साढ़े वर्गिया लोड़ा ने, वो भी सोचना नाल कि सिर्फ मेरा ही नहीं, हमेशा लाइन च मेरी पहली बारी नहीं आनी चाहिए थी, जो कोई मेरे को पहला आया तो भी पहला बारी आनी चाहिए है, बाद वाले की बाद आनी चाहिए है, जिनी जल्दी मैंने इधरों रेड लाइट जंप कर दी है, बाकियों शायद उस तो ज़्यादा काली हो, ज़्यादा जरूरी काम हो मेरे को भी, इसलिए हमेशा सूँ एक दूजे तो अगे नहीं भज दौड़ करनी चाहिए, झूठ स्वार्थ इन चीज़ों तो बचना चाहिए, और ईमानदारी के नाल अपने काम करने चाहिए, ईमानदारी के नाल अपने हक की ही गल करनी चाहिए है। इसलिए जोड़े नागरिक गुण ने फिर ही समाज वधिया हो सकता, तो अभी आपो धापे च पे रहेंगे, अपने अपने स्वार्थ, अपने अपने लालच, एक दूजे तो अगे हमेशा अपने काम में पै, तो फिर ही जी समस्यावान पैदा होंगे ने। जे असी
लाइट जंप करने वेले सोचते हाँ कि जिहड़ा जे जिन्नी जल्दी मैनू शायद बाकियों नूं भी जिहड़े इधर उधर खड़े ने उन्हां नूं भी है कि मैं जंप करूँगा तो दूजी साइड तो जिन्हां दी ग्रीन लाइट है उन्हां नूं मुश्किल होएगी। तो शायद असीं जदों अजिहियां सोचते हाँ तो उदों असीं स्वार्थ गलतियां जां होर कम्मां 'च भी उत्थें समस्यावां नहीं आउंदियां गीआं। जो असीं अपने निज दे विच गवाच जांदे हाँ, निज तों उपर उठ के नहीं सोचदे गे, अपने स्वार्थ तों उपर उठ के नहीं सोचदे, ज़्यादा समस्यावां फिर ही पैदा होंदियां। इस लई जिथे असीं अपने बारे सोचना, अपने शीशे नूं विकसित करना, अपने हक्कां दी गल करनी, उत्थे साडे बहुत सारे कर्तव्य भी ने जिन्हां दा पालन करना चाहिए। चंगे समाज की होण दे लई जरूरी है असीं अपने उन्हां कर्तव्यां दा भी पालन करिए। अधिकारां दी पूर्व जानकारी ते उन्हां दी उचित वरतों। अधिकार किसी व्यक्ति की सर्वपक्षी विकास के लिए बहुत ही जरूरी है। राइट्स आर मस्ट। सानू साडे संविधान दे राही भी बहुत सारे अधिकार जिहड़े मौलिक अधिकार दिते गए, इस तों इलावा होर भी कानूनी अधिकार सानू बहुत सारे मिले हुए हैं, जिहड़े लीगल राइट्स आ, चाहे मौलिक अधिकार नहीं है, उन्हां दा साडी जिंदगी च बहुत अहम रोल है। जेकर साडे ते बहुत सारियां अणउचित रोकां लाईआं जांदियां तां फिर शायद असीं अपने शिशीए दा विकास नहीं कर सकांगे। साडे उत्ते किसी जात, रंग, नसल, धर्म जां किसी भी कारण करके जेकर रिस्ट्रिक्शन लाईआं जांदियां तो असी जिहड़ा है अपने शख्सियत का सर्वपक्षी विकास नहीं कर सकते। इसलिए सानू अपने राइट्स बारे जिहड़ी जानकारी भी होनी चाहिए हैगी है, कि नाल नाल असीं उन्हां दी उचित वरतों भी करनी है। कर्तव्यां दी पालना। अधिकार ते कर्तव्यां नूं असीं इक सिक्के दे दो पासे कहिंदे आ। मतलब जे सिक्के दे इक पासे अधिकार है, दूजे पासे की है, कर्तव्य। जिहड़ा मेरा अधिकार है वह तुहाडा की है, कर्तव्य है। अधिकार ते कर्तव्य की एक सिक्के दे दो पास है। मतलब जिहड़ा एक दा अधिकार है बाकियां दा कर्तव्य है। सो सानू अपने अधिकारां दी वरतों दे नाल नाल कर्तव्यां दा भी पालन करना चाहिए है, फिर ही बाकियां दे अधिकार जिहड़े आ उहनां नूं मिल सकणगे। जेकर असीं अपने कर्तव्य दा पालन नहीं करांगे तां बाकियां दे जिहड़े अधिकार ने उह वायोलेट होणगे, उहनां दी उलंघना होवेगी। मैं तुहानूं सौखी एग्जाम्पल जिवें आपां रैड लाइट दी कीती सीगी, जदों मेरी ग्रीन लाइट है तो मेरा अधिकार है कि मैं रोड क्रॉस कराँ, मैं उस चौंक दे विचों, मेरा अधिकार है क्योंकि ग्रीन लाइट है। तो बाकी जिहड़े तीन साइडां ते खड़े ने उन्हां दा भी एक कर्तव्य बनता है कि वह रैड लाइट जंप ना करन, जे कोई करदे तां मेरे अधिकार की उलंघना हुंदी है। तो सेम इज वर्ड कि जदों दूजा नहीं ग्रीन लाइट है तो मेरा कर्तव्य बनता कि मैं वेट कराँ उन्होंने लंघन दिया, क्योंकि उन्होंने अधिकार है हम लंघना। बाकी भी इस जस्ट दैट इज जस्ट एग्जाम्पल तुम समझाने लिए अधिकार कर्तव्य किवें एक दूजे जुड़े हुए हैं। जेकर मेरा अधिकार है कि मैनू किसी भी सीखने संस्थान या नौकरी के जोड़ा है मैरिट के आधार पर जेकर मेरे नंबर है तो मैं रुजगार मिलना चाहिए, मैं एडमिशन मिलनी चाहिए है। तो जेकर कोई मेरे अधिकार की उलंघना करता है, मतलब अपने कर्तव्य का पालन नहीं करता है, तो मेरे अधिकार की उलंघना हो जाएगी। इस तरह मेरे से लागू होता है। तो सारिया गल्ला अधिकार से कर्तव्य एक दूजे से जुड़े हुए हैं। जेकर असं अपने कर्तव्य का पालन नहीं करते, दूजे के अधिकार की उलंघना हो जाएगी। जेकर दूजे अपने कर्तव्य का पालन नहीं करेंगे तो साडे अधिकारां की उलंघना हो जाएगी। सो दूजे अपने अधिकारों का आनंद माण सकन, दूजे अपने अधिकारों का जोड़ा है उन्होंने उचित वरतों कर सकन, उसके लिए जरूरी है बाकियों का अपने कर्तव्य का पालन करना। देशभक्ति की भावना। असीं एक देश के वासी हाँ, साडियां समस्यावां जुड़ियां हुई ने, साडियां प्रॉब्लम्स इक्को ने, सोल्यूशन भी इक्को ने। इसलिए जेकर असीं इकट्ठे मिल के काम करांगे, साडे देशभगती दी भावना होगी, अपने देश नूं उपर उठाउण दी भावना होगी साडे विच, फिर साडा देश विकसित कर सकेगा, फिर साडे लई जिहड़ियां ने कल्याणकारी काम जिहड़े आ उह राज कर सकेगा। इसलिए लोकां दे विच देशभगती दी भावना भी होनी चाहीदी है। जेकर असीं अपने देश दे बारे दे विच साडी देशभगती दी भावना नहीं है तो असी अपने देश के वैलफेयर के लिए नहीं काम कर रहे हैं, तो वो साडे देश दे विच जिहड़ी है व्यवस्था है वो सही तरीके लागू नहीं होंगे गई, और बहुत सारी समस्यावान जोड़िया ने आनगियां है। उच्चा नैतिक आचरण, थोड़ा मॉरल करैक्टर, थोड़ा किरदार जिन्हों कह दें करैक्टर, वो उच्चा होना चाहिए। अर्थात सानू बेईमानी, चोरी, ठगी, झूठ, फरेब, धोखाधड़ी, इन्हां चीज़ों नूं अवॉइड करना चाहिए। जेकर समाज दे विच अजिहा होएगा तो फिर एक चंगा समाज नहीं सिरजा जाएगा।
ਜੇਕਰ ਸਮਾਜ ਜੇਕਰ ਸਾਡੇ ਜਿਸ ਸੋਸਾਇਟੀ 'ਚ ਅਸੀਂ ਰਹਿ ਰਹੇ ਹਾਂ ਉੱਥੇ ਲੋਕ ਝੂਠ ਬੋਲਦੇ ਆ ਤਾਂ ਸਾਨੂੰ ਵੀ ਲੱਗਦਾ ਕਿ ਦੈਟ ਇਜ਼ ਨੋਰਮਲ, ਸਾਨੂੰ ਬੋਲ ਲੈਣਾ ਚਾਹੀਦਾ ਝੂਠ। ਜੇਕਰ ਧੋਖਾਧੜੀ ਕਰਨੀ, ਫਰੇਬ ਕਰਨਾ ਆਮ ਜੀ ਗੱਲ ਹੈ ਤਾਂ ਫਿਰ ਸਾਰੇ ਇੱਕ ਦੂਜੇ ਨਾਲ ਕਰਦੇ ਨੇ। ਸੋ ਜਦੋਂ ਅਸੀਂ ਸਾਰੇ ਇੱਕ ਦੂਜੇ ਨਾਲ ਲੋਇਲ ਨਹੀਂ ਰਹਿੰਦੇ ਹੈਗੇ ਤਾਂ ਫਿਰ ਉਹਦੇ ਨਾਲ ਸਮਾਜ ਦੇ ਜਿਹੜੀ ਹੈ ਵਿਵਸਥਾ ਹੈ ਉਹ ਨਿਗਲਦੀ ਹੈ, ਕਿਸੇ ਦਾ ਟਰੱਸਟ ਨਹੀਂ ਕਰਦਾ ਗਾ, ਸਾਰੇ ਆਪੋ ਧਾਪੀ ਦੇ ਵਿੱਚ ਪਏ ਰਹਿੰਦੇ ਆ। ਸੋ ਇੱਕ ਚੰਗੇ ਨਾਗਰਿਕ ਲਈ ਉਹਦਾ ਨੈਤਿਕ ਆਚਰਣ ਵੀ ਉੱਚਾ ਹੋਣਾ ਚਾਹੀਦਾ ਹੈ। ਉਹ ਜਿੰਨੇ ਵੀ ਧੋਖਾਧੜੀ, ਫਰੇਬ, ਝੂਠ, ਬੇਈਮਾਨੀਆਂ ਉਹਨਾਂ ਦੂਰ ਹੋਣਾ ਚਾਹੀਦਾ, ਕੰਮ ਚੋਰੀ। ਸੋ ਸਾਨੂੰ ਆਪਣਾ ਜਿਹੜਾ ਨੈਤਿਕ ਆਚਰਣ ਹੈ ਉੱਚਾ ਰੱਖਣਾ ਚਾਹੀਦਾ। ਚੰਗੇ ਨਾਗਰਿਕ ਦਾ ਇਹੀ ਗੁਣ ਹੈ ਕਿ ਉਹ ਮਿਹਨਤ ਹੁੰਦਾ ਹੈ, ਇਮਾਨਦਾਰ ਹੁੰਦਾ ਹੈ, ਔਰ ਹੋਰ ਜਿਹੜੀਆਂ ਬੁਰੀਆਂ ਅਲਾਮਤਾਂ ਨੇ ਉਹਨਾਂ ਤੋਂ ਦੂਰ ਰਹਿੰਦਾ ਹੈ। ਫਿਰ ਹੀ ਉਹ ਇੱਕ ਸਮਾਜ ਦਾ, ਦੇਸ਼ ਦਾ ਚੰਗਾ ਨਾਗਰਿਕ ਸਾਬਤ ਹੋ ਸਕਦਾ, ਜੇਕਰ ਉਹ ਆਪਣੇ ਕਿਰਦਾਰ ਨੂੰ, ਆਪਣੇ ਆਚਰਣ ਨੂੰ ਉੱਚਾ ਰੱਖਦਾ ਹੈ। ਚੰਗੀ ਆਰਥਿਕ ਸਥਿਤੀ, ਜਿੰਨੇ ਵੀ ਨਾਗਰਿਕ ਉਹਨਾਂ ਦੀ ਜਿਹੜੀ ਇਕਨੋਮਿਕ ਕੰਡੀਸ਼ਨ ਹੈ ਉਹ ਵੀ ਜਿਹੜੀ ਹੈ ਅੱਛੀ ਹੋਣੀ ਚਾਹੀਦੀ ਹੈ। ਅੱਛੀ ਜਿਸਦੀ ਆਪਣੀ ਆਰਥਿਕ ਸਥਿਤੀ ਅੱਛੀ ਹੋਏਗੀ ਉਹੀ ਦੇਸ਼ ਦੇ ਵਿਕਾਸ ਯੋਗਦਾਨ ਪਾ ਸਕਦਾ। ਉਹ ਟੈਕਸ ਭਰਦਾ, ਉਸ ਟੈਕਸ ਦੇ ਨਾਲ ਸਰਕਾਰ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ ਲਾਗੂ ਕਰਦੀ ਹੈ। ਇਹਦੀ ਆਪਣੀ ਆਰਥਿਕ ਸਥਿਤੀ ਅੱਛੀ ਨਹੀਂ, ਉਹ ਉਸ ਟੈਕਸ ਉਹ ਬੋਝ ਬਣਦਾ। ਉਹਦੇ ਲਈ ਬਹੁਤ ਸਾਰੇ ਕਲਿਆਣਕਾਰੀ ਜਿਹੜੀਆਂ ਸਕੀਮਾਂ ਨੇ ਲਾਗੂ ਕਰਨੀਆਂ ਪੈਂਦੀਆਂ ਨੇ, ਫ੍ਰੀ ਆਟਾ ਦਾਲ ਹੈ ਜੀ, ਫ੍ਰੀ ਆਹ ਚੀਜ਼ ਹੈ ਜੀ, ਉਹ ਟੈਕਸ ਵੀ ਨਹੀਂ ਭਰਦਾ ਔਰ ਉਹਨੂੰ ਬਹੁਤ ਸਾਰੀਆਂ ਸਹੂਲਤਾਂ ਦੇਣੀਆਂ ਨੇ ਸਰਕਾਰ ਨੂੰ, ਸਟੇਟ ਐਕਸਚੈਕਰ ਤੋਂ ਦੇਣੀਆਂ ਪੈਣੀਆਂ, ਸਰਕਾਰੀ ਖਾਤੇ 'ਚ ਦੇਣੀਆਂ ਪੈਣੀਆਂ। ਜਿਸਦੀ ਆਰਥਿਕ ਸਥਿਤੀ ਚੰਗੀ ਹੈ ਉਹ ਖੁਦ ਵੀ ਕਮਾਉਂਦਾ ਹੈ, ਫਿਰ ਉਹ ਖਰਚਦਾ ਹੈ, ਉਸ ਖਰਚੇ ਦੇ ਨਾਲ ਹੋਰ ਲੋਕਾਂ ਦਾ ਰੁਜ਼ਗਾਰ ਚੱਲਦਾ ਹੈ, ਸਰਕਾਰ ਨੂੰ ਟੈਕਸ ਵੀ ਜਾਂਦਾ ਹੈ, ਉਸ ਟੈਕਸ ਦੇ ਨਾਲ ਸਰਕਾਰ ਬਹੁਤ ਸਾਰੇ ਕਲਿਆਣਕਾਰੀ ਕੰਮ ਕਰ ਸਕਦੀ ਹੈ। ਇਸ ਲਈ ਕਿਸੇ ਦੇਸ਼ ਨੂੰ ਦੀ ਤਰੱਕੀ ਦੇ ਲਈ ਉੱਥੋਂ ਦੇ ਨਾਗਰਿਕਾਂ ਦੀ ਆਰਥਿਕ ਸਥਿਤੀ ਦਾ ਚੰਗਾ ਹੋਣਾ ਬਹੁਤ ਜਿਹੜਾ ਜ਼ਰੂਰੀ ਹੈ ਜਾਂ ਚੰਗੀ ਗੱਲ ਹੈ। ਜਾਤੀ ਅਤੇ ਫਿਰਕੂ ਅਤੇ ਖੇਤਰੀ ਭਾਵਨਾਵਾਂ ਤੋਂ ਰਹਿਤ, ਚੰਗੇ ਨਾਗਰਿਕ ਦੇ ਵਿੱਚ ਇਹ ਬਹੁਤ ਜ਼ਰੂਰੀ ਗੁਣ ਹੈ ਕਿ ਉਹ ਜਾਤ ਪਾਤ ਤੋਂ, ਫਿਰਕਾ ਪ੍ਰਸਤੀ ਤੋਂ, ਖੇਤਰੀ ਭਾਵਨਾਵਾਂ ਤੋਂ ਰਹਿਤ ਹੋਵੇ, ਵਿਸ਼ੇਸ਼ ਤੌਰ 'ਤੇ ਸਾਡੇ ਵਰਗੇ ਦੇਸ਼ਾਂ ਦੇ ਵਿੱਚ ਲਾਈਕ ਇੰਡੀਆ, ਭਾਰਤ, ਕਿਉਂਕਿ ਭਾਰਤ 'ਚ ਵਿਭਿੰਨਤਾ ਬਹੁਤ ਹੈ ਖੇਤਰ ਦੇ ਰੂਪ 'ਚ। ਅਸੀਂ ਸਾਡਾ ਕੰਟਰੀ ਬੜਾ ਵੱਡਾ ਹੈ ਅਤੇ ਖੇਤਰੀ ਵਿਭਿੰਨਤਾ ਵੀ ਬੜੀਆਂ ਪਾਈਆਂ ਜਾਂਦੀਆਂ ਨੇ। ਹੁਣ ਇਹ ਗੱਲ ਕਰ ਲਓ ਉੱਪਰ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਪਹਾੜੀ ਏਰੀਆ, ਫਿਰ ਥੱਲੇ ਪੰਜਾਬ ਆ ਗਿਆ, ਦਰਿਆਵਾਂ ਦੀ ਧਰਤੀ ਹੈ, ਰਾਜਸਥਾਨ ਆ ਗਿਆ ਨਾਲ, ਇਹ ਜਿਹੜਾ ਹੈਗਾ ਰੇਗਿਸਤਾਨ ਹੈ, ਇਹਨਾਂ ਕੋਲ ਪਾਣੀ ਦੀ ਬਹੁਤ ਵੱਡੀ ਕਮੀ ਹੈਗੀ ਹੈ। ਇਹ ਫਿਰ ਇੱਧਰ ਜਿਹੜੇ ਕੰਟਰੀ ਆ ਗਏ ਨੇ ਇਹ ਜਿਹੜੇ, ਇਹ ਵੀ ਪਹਾੜੀ ਇਲਾਕਾ ਹੈ, ਇਸੇ ਤਰੀਕੇ ਦੇ ਨਾਲ ਇਹ ਤਟੀ ਇਲਾਕਾ ਹੈ। ਸੋ ਭਾਰਤ ਦੇ ਖੇਤਰੀ ਵਿਭਿੰਨਤਾ ਬਹੁਤ ਪਾਈਆਂ ਜਾਂਦੀਆਂ ਨੇ, ਬਹੁਤ ਵੱਡਾ ਦੇਸ਼ ਹੈ ਔਰ ਬਹੁਤ ਵੈਰੀਏਸ਼ਨ ਹੈ ਖੇਤਰ ਦੇ ਵਿੱਚ। ਸੋ ਔਰ ਖੇਤਰੀ ਭਾਵਨਾਵਾਂ ਕਿਤੇ ਨਾ ਕਿਤੇ ਸਾਡੀ ਰਾਜਨੀਤੀ ਦੇ ਵਿੱਚ, ਸਾਡੇ ਸਮਾਜ ਦੇ ਵਿੱਚ, ਸਾਡੇ ਲੋਕਾਂ ਦੇ ਵਿੱਚ ਚੱਲਦੀਆਂ ਨੇ। ਵੋਟ ਪੋਲੀਟਿਕਸ ਦੇ ਲਈ ਉਹਨਾਂ ਨੂੰ ਉਭਾਰਿਆ ਜਾਂਦਾ ਹੈ। ਜਾਂ ਅਸੀਂ ਆਮ ਜਿਹੜੇ ਅਸੀਂ ਪੰਜਾਬੀ ਹੁੰਦੇ ਹਾਂ, ਅਸੀਂ ਹਰਿਆਣਵੀ ਹੁੰਦੇ ਹਾਂ, ਅਸੀਂ ਫਲਾਨੇ ਹੁੰਦੇ ਹਾਂ, ਅਸੀਂ ਤਮਕਾਨੇ ਹੁੰਦੇ ਹਾਂ, ਵਗੈਰਾ ਵਗੈਰਾ, ਮਤਲਬ ਸਾਡੇ ਵਿੱਚ ਖੇਤਰੀ ਭਾਵਨਾਵਾਂ ਜਾਤ ਦੇ ਆਧਾਰ ਦੇ ਉੱਤੇ, ਉੱਚੀ ਜਾਤ, ਨੀਵੀਂ ਜਾਤ, ਫਿਰਕੂ ਭਾਵਨਾਵਾਂ ਧਰਮ ਦੇ ਆਧਾਰ ਦੇ ਉੱਤੇ, ਅਸੀਂ ਹਿੰਦੂ, ਸਿੱਖ, ਮੁਸਲਿਮ, ਕਿੰਨੇ ਅਸੀਂ ਦੰਗੇ ਅੱਜ ਵੀ। ਹੈਰਾਨੀ ਦੀ ਗੱਲ ਹੈ ਕਿ 2019-20 ਦੇ ਵਿੱਚ ਇਲੈਕਸ਼ਨ ਹੁੰਦੇ ਆ ਦਿੱਲੀ ਦੇ ਵਿੱਚ, ਇਲੈਕਸ਼ਨ ਤੋਂ ਬਾਅਦ ਹਿੰਦੂ ਮੁਸਲਿਮ ਦੰਗੇ ਹੁੰਦੇ ਆ ਕੁਛ ਕੋਂਸਟੀਟੈਂਸੀ ਦੇ ਵਿੱਚ। 21ਵੀਂ ਸਦੀ 'ਚ ਵੀ ਲੋਕ ਧਰਮ ਦੇ ਨਾਂ 'ਤੇ, ਜਾਤ ਪਾਤ ਦੇ ਨਾਂ 'ਤੇ ਜਿਹੜਾ ਹੈਗਾ ਲੜ ਰਹੇ ਆ। ਸੋ ਇਹ ਜਿਹੜੀਆਂ ਭਾਵਨਾਵਾਂ ਨੇ ਇਹ ਕਿਸੇ ਦੇਸ਼ ਦੀ ਤਰੱਕੀ ਦੇ ਰਾਹ 'ਚ ਵੱਡੀ ਰੁਕਾਵਟ ਪੈਦਾ ਕਰਦੀਆਂ ਨੇ। ਜੇਕਰ ਬੇਸਿਕਲੀ ਗੱਲ ਕਰੀਏ ਜਾਤੀ ਭਾਵਨਾ ਹੁੰਦੀ ਕੀ ਹੈ, ਆਪਣੀ ਜਾਤੀ ਨੂੰ ਉੱਚਾ ਅਤੇ ਦੂਜੇ ਦੀ ਜਾਤੀ ਨੂੰ ਨੀਵਾਂ ਕਹਿਣਾ, ਆਪਣੇ ਖੇਤਰ ਨੂੰ, ਖੇਤਰੀ ਭਾਵਨਾ ਆਪਣੇ ਖੇਤਰ ਨੂੰ ਚੰਗਾ, ਆਪਣੇ ਖੇਤਰ ਦੀ ਭਲਾਈ ਬਾਰੇ ਸੋਚਣਾ, ਆਪਣੇ ਖੇਤਰ ਨੂੰ ਚੰਗਾ ਅਤੇ ਬਾਕੀ ਖੇਤਰਾਂ ਨੂੰ ਮਾੜਾ ਕਹਿਣਾ। ਇਸੇ ਤਰ੍ਹਾਂ ਧਰਮ, ਧਾਰਮਿਕ ਕੱਟੜਤਾ ਜਾਂ ਧਾਰਮਿਕ ਫਿਰਕਾ ਪ੍ਰਸਤੀ ਕੀ ਹੈ, ਆਪਣੇ ਧਰਮ ਦੀਆਂ ਪਰੰਪਰਾਵਾਂ ਨੂੰ ਜਾਇਜ਼ ਠਹਿਰਾਉਣਾ ਅਤੇ ਦੂਜੇ ਧਰਮ ਦੇ ਪਰੰਪਰਾਵਾਂ ਦੀਆਂ ਔਣਤਾਈਆਂ ਨੂੰ ਉਭਾਰਨਾ, ਇਹ ਫਿਰਕਾ ਪ੍ਰਸਤੀ ਹੈ ਔਰ ਇਹ ਸਾਡੇ ਸਮਾਜ 'ਚ ਆਮ ਜੀ ਡਿਸਕਸ਼ਨ ਹੈ। ਸਭ ਨੇ ਆਪਣੇ ਧਰਮ ਨੂੰ ਜਿਹੜਾ ਹੈਗਾ ਡਿਫੈਂਡ ਕਰਨਾ ਹੈ, ਉਹਦੇ ਸਿਧਾਂਤਾਂ ਨੂੰ ਸਹੀ ਠਹਿਰਾਉਣਾ ਹੈ, ਦੂਜੇ ਦੇ ਧਰਮ ਦੇ ਸਿਧਾਂਤਾਂ ਨੂੰ ਜਿਹੜਾ ਹੈਗਾ ਉਹ ਨਜਾਇਜ਼ ਜਾਂ ਤਰਕਹੀਣ ਜਾਂ ਮਾੜਾ ਠਹਿਰਾਉਣਾ ਹੈ। ਔਰ ਇਹ ਇਹਨਾਂ ਜਿਹੜੀਆਂ ਇਹ ਵਖਰੇਵੇਂ ਦੀਆਂ ਭਾਵਨਾਵਾਂ, ਇਹਨਾਂ ਤੋਂ ਜਿਹੜੇ ਪੋਲੀਟੀਸ਼ੀਅਨ ਨੇ ਉਹ
ਇਹਦਾ ਲਾਭ ਉਠਾਉਂਦੇ ਨੇ, ਲੋਕਾਂ ਨੂੰ ਵੰਡਦੇ ਨੇ ਅਤੇ ਆਪਣਾ ਵੋਟ ਬੈਂਕ ਪਾਕਾ ਕਰਦੇ ਨੇ। ਸੋ ਚੰਗੇ ਨਾਗਰਿਕ ਦੇ ਵਿੱਚ ਅਜਿਹੀਆਂ ਭਾਵਨਾਵਾਂ ਜਿਹੜੀਆਂ ਜਾਤੂ ਜਾਤੀ ਭਾਵਨਾਵਾਂ, ਫਿਰਕੂ ਭਾਵਨਾ, ਖੇਤਰੀ ਭਾਵਨਾ ਜਿਹੜੀ ਉਹ ਨਹੀਂ ਹੁੰਦੀਆਂ ਗੀਆਂ। ਸੁਚੇਤਤਾ ਅਵੇਅਰਨੈਸ, ਸਾਨੂੰ ਆਪਣੇ ਅਧਿਕਾਰਾਂ ਬਾਰੇ, ਆਪਣੇ ਕਰਤੱਵਾਂ ਬਾਰੇ, ਪ੍ਰੈਜੈਂਟ ਸਿਨੈਰੀਓ ਬਾਰੇ, ਚੰਗੀਆਂ ਬਾਣੀ ਚੀਜ਼ਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਫਿਰ ਹੀ ਅਸੀਂ ਸਮਾਜ ਦੀ ਭਲਾਈ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ। ਆਧੁਨਿਕ ਕੰਪਿਊਟਰ ਟੈਕਨੋਲੋਜੀ, ਵਿਕਾਸ ਯੁੱਗ ਦੀਆਂ ਵਿਚਾਰਧਾਰਾਵਾਂ ਅਤੇ ਨਵੀਂ ਸ਼ਬਦਾਵਲੀ ਦਾ ਗਿਆਨ, ਅੱਜ ਦਾ ਜਿਹੜਾ ਸਮਾਂ ਹੈ ਉਹ ਟੈਕਨੋਲੋਜੀ ਦਾ ਸਮਾਂ ਹੈ, ਟੈਕਨੋਲੋਜੀ ਦਾ ਸਮਾਂ ਹੈ, ਕੰਪਿਊਟਰ ਦਾ ਸਮਾਂ ਹੈ। ਸਾਡੇ ਹੱਥ ਦੇ ਵਿੱਚ ਮੋਬਾਈਲ ਹੈ, ਉਹਦੇ ਮਤਲਬ ਢੇਰ ਜਿਹੜੀ ਜਾਣਕਾਰੀ ਹੈ, ਕੁਛ ਵੀ ਤੁਹਾਨੂੰ ਚਾਹੀਦਾ ਜਸਟ ਤੁਸੀਂ ਕੁਛ ਵਰਡ ਪ੍ਰੈਸ ਕਰਨਾ, ਦੈਨ ਸਰਚ, ਜਾਂ ਤੁਸੀਂ ਬੋਲਣਾ ਅਤੇ ਤੁਹਾਡੇ ਸਾਹਮਣੇ ਜਾਣਕਾਰੀ ਆ ਜਾਏਗੀ। ਸੋ ਅਜਿਹੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਚੀਜ਼ਾਂ ਦੇ ਨਾਲ ਵੀ ਯੂਜ਼ਫੁਲ ਹੋਣਾ ਹੈਗਾ, ਇਹਨਾਂ ਚੀਜ਼ਾਂ ਦਾ ਵੀ ਤੁਹਾਨੂੰ ਗਿਆਨ ਹੋਣਾ ਚਾਹੀਦਾ ਹੈਗਾ, ਫਿਰ ਤੁਸੀਂ ਦੇਸ਼ ਦੀ ਤਰੱਕੀ ਦੇ ਯੋਗਦਾਨ ਪਾ ਸਕਦੇ ਹੋ, ਜਦੋਂ ਤੁਹਾਨੂੰ ਕੰਪਿਊਟਰ ਟੈਕਨੋਲੋਜੀ ਵਿਕਾਸ ਦੀਆਂ ਜਿਹੜੀਆਂ ਨਵੀਆਂ ਸ਼ਬਦਾਵਲੀਆਂ ਜਾਂ ਇਹਨਾਂ ਚੀਜ਼ਾਂ ਦੀ ਵਰਤੋਂ ਦਾ ਗਿਆਨ ਹੈਗਾ। ਤਾਂ ਜਿਹਨੂੰ ਅੱਜ ਦੇ ਜ਼ਮਾਨੇ 'ਚ ਕੰਪਿਊਟਰ ਨਹੀਂ ਆਉਂਦਾ ਹੈਗਾ, ਉਹਨੂੰ ਹਰ ਕੰਮ ਦੇ ਵਿੱਚ ਸਮੱਸਿਆਵਾਂ ਆਉਂਦੀਆਂ, ਕਿਉਂਕਿ ਸਾਰਾ ਕੁਝ ਜਿਹੜਾ ਹੈਗਾ ਉਹ ਅੱਜ ਦੇ ਸਮੇਂ ਦੇ ਵਿੱਚ ਔਨਲਾਈਨ ਹੋ ਗਿਆ ਜਾਂ ਕੰਪਿਊਟਰ ਦੀ ਸਹਾਇਤਾ ਦੇ ਨਾਲ ਕੀਤਾ ਜਾਣ ਲੱਗਾ। ਸੋ ਅੱਜ ਆਧੁਨਿਕ ਸਮੇਂ ਦੇ ਵਿੱਚ ਕੰਪਿਊਟਰ ਟੈਕਨੋਲੋਜੀ ਦੇ ਵਿਕਾਸ ਯੁੱਗ ਦੀ ਜਿਹੜੀ ਵਿਚਾਰਧਾਰਾ ਉਹਦਾ ਗਿਆਨ ਵੀ ਚੰਗੇ ਨਾਗਰਿਕ ਨੂੰ ਹੋਣਾ ਚਾਹੀਦਾ। ਇਹ ਸੀਗੀਆਂ ਇੱਕ ਚੰਗੇ ਜਾਂ ਆਦਰਸ਼ ਨਾਗਰਿਕ ਦੀਆਂ ਵਿਸ਼ੇਸ਼ਤਾਵਾਂ। ਬੜੇ ਸੌਖੇ ਜਿਹੇ ਪੁਆਇੰਟ ਹੈ, ਇਹਨਾਂ ਨੂੰ ਡਿਫਾਈਨ ਕਰਨਾ ਵੀ ਬੜਾ ਸੌਖਾ ਹੈ, ਪਰ ਇਹ ਵੈਸੇ ਤੁਹਾਡੇ 'ਚ ਵੀ ਹੋਣੇ ਚਾਹੀਦੇ ਸਾਰੇ ਪੁਆਇੰਟ। ਇਸ ਲਈ ਇਸ ਪ੍ਰਸ਼ਨ ਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਤੁਸੀਂ ਪੜ੍ਹਨਾ ਹੈ, ਕਿਉਂਕਿ ਤੁਸੀਂ ਆਉਣ ਵਾਲੇ ਸਮਾਜ ਦੇ ਨਾਗਰਿਕ ਹੋ, ਆਉਣ ਵਾਲੇ ਸਮੇਂ ਦੇ ਤੁਸੀਂ ਜਿਹੜੇ ਕਰਤਾ ਧਰਤਾ ਹੋ, ਤੁਹਾਡੇ ਤੋਂ ਉਮੀਦ ਕੀਤੀ ਜਾਂਦੀ ਕਿ ਤੁਸੀਂ ਚੰਗੇ ਨਾਗਰਿਕ ਦੇ ਵਜੋਂ ਸਮਾਜ ਦੇ ਵਿੱਚ ਆਪਣਾ ਰੋਲ ਨਿਭਾਓਗੇ। ਸੋ ਇਹ ਸਾਰੇ ਗੁਣ ਨੇ, ਇਹਨਾਂ ਨੂੰ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰਨੀ ਹੈ ਯਾਦ ਕਰਨ ਦੇ ਨਾਲ ਨਾਲ, ਤਾਂ ਤੁਹਾਨੂੰ ਇਹ ਇੰਟਰਸਟਿੰਗ ਵੀ ਲੱਗੇਗਾ, ਸੌਖਾ ਵੀ ਲੱਗੇਗਾ। ਇਹ ਸਾਰੇ ਗੁਣ ਨਾਗਰਿਕ ਹੋਣੇ ਚਾਹੀਦੇ ਆ, ਅਤੇ ਤੁਸੀਂ ਇਹਨਾਂ ਗੁਣਾਂ ਦੇ ਨਾਲ ਲੱਭੇ ਨਾਗਰਿਕ ਬਣੋਗੇ। ਸੋ ਥੈਂਕ ਯੂ। ਕਿਸੇ ਵੀ ਬੱਚੇ ਦਾ ਸਵਾਲ ਹੈ ਬੇਟਾ? ਹਾਂ, ਆਵਾਜ਼ ਸਲੋ ਅੱਜ ਥੋੜ੍ਹੀ ਜਿਹੀ, ਮੈਂ ਬੋਲ ਹੀ ਸਲੋ ਰਿਹਾ ਬੇਟਾ, ਸੁਣ ਰਹੀ ਹੋਏਗੀ ਤੁਹਾਨੂੰ, ਮੈਂ ਮਾਈਕ ਲਾਇਆ ਹੋਇਆ। ਸੋ ਮਾਈਕ ਦੇ ਨਾਲ ਜਿਹੜੀ ਆਵਾਜ਼ ਆ ਤੁਹਾਡੀ ਵਧੀਆ ਕਲੀਅਰ ਆਉਂਦੀ ਹੈ, ਉੱਚੀ ਆਉਂਦੀ ਹੈ। ਸੋ ਮੈਂ ਬੋਲ ਹੀ ਘੱਟ ਰਿਹਾ। ਹਾਂ, ਮਿਸਟਰੀ ਟੈਲੀਗ੍ਰਾਮ ਦਾ ਮੈਂ ਕਰਦਾ ਕੁਛ ਬੇਟਾ ਅੱਜ ਹੀ। ਮਿਸਟਰੀ ਬੇਟਾ, ਸਕੂਲ ਲੱਗਣ ਲੱਗ ਗਏ ਅਤੇ ਹੁਣ ਮੈਨੂੰ ਸਕੂਲ 'ਚ ਵੀ ਕੰਮ ਕਰਨਾ ਪੈਂਦਾ, ਕਲਾਸਿਸ ਲਗਾਉਣੀਆਂ ਪੈਂਦੀਆਂ, ਇਸ ਲਈ ਫਿਰ ਮੈਂ ਟਾਈਮ ਸੈੱਟ ਕਰ ਰਿਹਾ, ਹੁਣ ਨਵਾਂ ਟਾਈਮ ਟੇਬਲ ਬਣਾਵਾਂਗੇ, ਉਹਦੇ ਅਕੋਰਡਿੰਗ ਕੰਮ ਕਰਾਂਗੇ। ਸੰਤੋਸ਼, ਹਾਂ ਬੇਟਾ, ਕਰਦਾ PDF ਸੈਂਡ ਕਰਦਾ ਮੈਂ। ਹਾਂਜੀ, ਹੋਰ ਬੱਚੇ ਕੋਈ ਕੁਐਸਚਨ, ਕੋਈ ਕੁਐਰੀ, ਕੋਈ ਸਵਾਲ ਹੈ ਤੁਹਾਡਾ, ਤੁਸੀਂ ਪੁੱਛ ਸਕਦੇ ਹੋ। ਟਾਈਮਿੰਗ ਬੇਟਾ, ਇੱਕ ਵਾਰ ਤਾਂ ਹਜੇ ਟਾਈਮਿੰਗ ਕੱਚੀ ਪੱਕੀ ਹੋਈ ਹੈ, ਕਿਉਂਕਿ ਫਾਈਨਲ ਨਹੀਂ ਮੈਂ ਕਰ ਸਕਦਾ ਹਜੇ ਸਾਡਾ ਟਾਈਮ ਟੇਬਲ ਜਿਹੜਾ ਹੈਗਾ ਉਹ ਪਲੱਸ ਟੂ ਦਾ ਬਣਿਆ, ਪਲੱਸ ਵਨ ਦਾ ਹਜੇ ਬਣਨਾ ਹੈ, ਤਾਂ ਮੈਂ ਪੱਕਾ ਨਹੀਂ ਤੁਹਾਨੂੰ ਕਹਿ ਸਕਦਾ। ਵੈਸੇ ਪ੍ਰੈਜੈਂਟਲੀ ਮੈਂ ਸੈੱਟ ਕੀਤਾ, ਕਿਉਂਕਿ ਮੇਰੀ 9:40 'ਤੇ ਕਲਾਸ ਖਤਮ ਹੁੰਦੀ ਹੈ ਸਕੂਲ ਦੇ ਵਿੱਚੋਂ, ਅਤੇ ਮੈਂ 10:15 'ਤੇ ਪਲੱਸ ਟੂ ਦਾ ਟਾਈਮ ਰੱਖਿਆ ਅਤੇ 11:00 ਪਲੱਸ ਵਨ ਦਾ ਟਾਈਮ ਰੱਖਿਆ। ਸੋ ਇਹ ਕਦ ਤੱਕ ਫਾਈਨਲ ਰਹਿੰਦਾ ਮੈਨੂੰ, ਕਿਉਂਕਿ ਪਲੱਸ ਵਨ ਦਾ ਜੇ ਟਾਈਮ ਟੇਬਲ ਆਉਂਦਾ ਉਹਦੇ 'ਚ ਇਸ ਸਮੇਂ ਦੇ ਵਿੱਚ ਵੀ ਕਲਾਸ ਆਉਂਦੀ ਹੈ, ਤਾਂ ਦਿਨ ਮੈਨੂੰ ਚੇਂਜ ਕਰਨਾ ਪਏਗਾ, ਇਸ ਲਈ ਮੈਂ ਹਜੇ ਫਾਈਨਲ ਨਹੀਂ ਕਰੂੰਗਾ। ਕੋਈ ਗੱਲ ਨਹੀਂ, ਚਾਹਤ ਬੇਟਾ, ਟਾਈਮਲੀ ਜੁਆਇਨ ਕਰਿਆ ਕਰੋ ਅੱਗੇ ਤੋਂ, ਠੀਕ ਹੈ ਬੇਟਾ? ਕੋਈ ਹੋਰ ਸਵਾਲ ਤੁਹਾਡਾ? ਓਕੇ ਬੇਟਾ, ਵੈਲਕਮ ਚਾਹਤ ਡਾਕਟਰ ਧਰਮਪਾਲ, ਠੀਕ ਹੈ ਬੇਟਾ, ਥੈਂਕ ਯੂ ਬੱਚਾ, ਥੈਂਕ ਯੂ, ਓਕੇ ਥੈਂਕ ਯੂ। ਤੁਹਾਨੂੰ ਸਮਝ ਲੱਗਣਾ ਹੀ ਜਿਹੜਾ ਹੈਗਾ ਸਫਲਤਾ, ਤੁਹਾਡੇ ਸਮਝਾਉਣ ਲਈ ਹੀ ਕਲਾਸ ਲਾਈ ਜਾਂਦੀ ਹੈ, ਜੇ ਤੁਹਾਨੂੰ ਸਮਝ ਲੱਗ ਜਾਂਦਾ ਤਾਂ ਇਹ ਮੇਰੀ ਸਫਲਤਾ। ਤੁਹਾਡੇ ਪੋਜ਼ਿਟਿਵ ਕਮੈਂਟ ਮੇਰੇ ਲਈ ਐਨਰਜੀ ਦਾ ਕੰਮ ਕਰਦੇ ਆ, ਬਟ ਦੈਟ ਸ਼ੁੱਡ ਨਾਟ ਬੀ ਫੇਕ, ਓਰੀਜਨਲ ਹੋਣੇ ਚਾਹੀਦੇ ਆ। ਜੇਕਰ ਤੁਹਾਨੂੰ ਕੋਈ ਸਮੱਸਿਆ ਨਹੀਂ ਸਮਝ ਲੱਗੀ, ਕਿਸੇ ਗੱਲ ਸਮੱਸਿਆ ਆਈ ਹੈ ਤਾਂ ਉਹਨੂੰ ਵੀ ਤੁਸੀਂ ਓਪਨਲੀ ਮੈਸੇਜ 'ਚ ਲਿਖਣਾ, ਜੇਕਰ ਤੁਹਾਨੂੰ ਕੋਈ ਗੱਲ ਚੰਗੀ ਲੱਗੀ ਹੈ ਤਾਂ ਉਹਨੂੰ ਵੀ ਓਪਨਲੀ ਲਿਖ ਸਕਦੇ ਹੋ। ਥੈਂਕ ਯੂ ਜਸਕੀਰ, ਥੈਂਕ ਯੂ।
थैंक यू मिस्टी, थैंक यू। ओके बच्चे, लाइव स्ट्रीम में एंड करता हूँ, मिलते हैं कल, थैंक यू।